बिस्मिल्लाहिर्रहमानिर्रहीम अस्सलाम अलैकुम नाज़रीन पाकिस्तान टेलीविज़न मुल्तान सेंटर ते मैं तुहाडा मेज़बान शौकत अशफाक नाज़रीन अज असां नितारा करने के सानू ऑक्सीजन फराहम करन वाली जिहड़ी सब्ज़ा दरख्त हैं पौधे हैं और बाकी जिहड़े अवामिल हैं वह जिहड़े किस हद तक साडे वास्ते मुयस्सर हैं। वैसे तो कानून है दुनिया का और असूल भी है कि जिथा आबादी होवे या जड़े इलाके हो उन्दे विच कम अज कम जड़ा ना उत्रीजा हिस्सा जंगलात दरख्तों के उत्ते होना चाहिए और खसूसन शहरां दे इस वास्ते ज़्यादा जरूरी है सब्ज़ा कि उत्थां बहुत सारी पोल्यूशन जिहड़ी है वो ट्रैफिक की सूरत है गैसेस की सूरत है वल असां काफ़ी सारी मकैनिकल चीज़ां जिहड़ियां इस्तेमाल करे ने उंदा और वल जाहिर है ज़्यादा इंसान होवन ज़्यादा चलन तो उन्हें नाल भी एक माहौल ख़राब होता है और वल इंदा जिहड़ा एक सैटिस्फाइड करने वास्ते ज़रूरी है कि असा दरख्त और पौधे लाऊँ और पौधे भी खूबसूरत होने चाहिए ताकि इंसान नूं अट्रैक्ट भी करें। अज असा इंदे उत्ते नितारा करना है और सारे नाल इस वक्त मौजूद हैं जनाब इजाज हुसैन जजुआ साहब जिहड़े PHA पाकिस्तान पंजाब हार्टिकल्चर अथॉरिटी दे मुल्तान दे चेयरमैन हैं। जंजो साहब बहुत शुक्रिया और तुसा इतना तशरीफ गहन के मेहरबानी जनाब असा गल करनी है सरसब्ज पाकिस्तान दे वाले नाल और खसूसन तुसा क्योंकि मुल्तान उडे दे पे मुल्तान दे वाले नाल असा देखसू और के तुसा इंदे उत्ते क्या क्या काम इस वेले कीते हैं ठीक और फ्यूचर तुहाडा क्या प्लानिंग है कि लोगों को जिहड़ा एक अच्छा माहौल मुयस्सर होवे एक ऑक्सीजन जिहड़ी है वह मिले। जा बिस्मिल्लाहिर्रहमानिर्रहीम बहुत शुक्रिया सी तुहाडा तुसा अज सडे ते असा भी चाहते पे PHA दा मौकफ पूरे मुल्तान दे लोगों तक पूरे पाकिस्तान च लोगों को दसूँ कि मुल्तान पूरी दुनिया च लोगों को दसूँ कि मुल्तान च जिहड़ा है असा इकूं जिहड़ा फॉरेस्टेशन है इकूं असा क्या करें पे ते ऑक्सीजन वास्ते या आने वाले कल वास्ते ग्रीन पाकिस्तान ग्रीन मुल्तान वास्ते जिहड़ा कि विजन भी है वज़ीर आज़म इमरान खान साहब दा असा उन उत्ते क्या वर्किंग करें दे पे मेरे को 2.5 साल थी गए PHA च आए हुए ते अलहमदुल्ला मैं समझदा कि असा मुल्तान दी जितने मेन रोड्स हैं जितने पार्कस हैं पहले हूँ सब तो पहले असं कोशिश की है कि सारे मुल्तान की जितनी सड़क हैं उन्होंने कितने ही जगह ना छोड़ी गई है कितने बूटिया वास्ते दरख्त वास्ते वल ही क्योंकि पुराना शहर है और जिंदा कोई मिसाल नहीं मिलती पूरी दुनिया उनके हवाले नाल सड़क बार बार चौड़ियाँ थी अगर दरख्त पहले लगे भी हैं तो लोगों ने कटने पैन उन्होंने चौड़े करने वास्ते लेकिन अलहमदुल्ला हूँ जड़ी हद तक तैयार थी गए मुल्तान की जी सूरत हाल है असा रोडों का तयन किए और मुसलसल असा इन उत्ते दरख्त लेंदे पे हैं दरख्त भी असा लेंदे पे हैं 12-14 फुट का दरख्त लेंदे पे हैं जिंदी उम्र 3 साल है कम अज कम वह दरख्त को लेंदे पे हैं ताकि असा साल के अंदर अंदर उको इको मुल्तान को ग्रीन कर दूं और उंदे माहौल उम्र तो मुराद तारी ये है कि 3 साल दी ग्रो सी या 3 साल बाद वो 3 साल दी ग्रो कीते दरख्त को लेंदे पे असा। अच्छा वो असल च बेसिकली ओ हिंदे च अपना नर्सरी फर्दर लाइफ कितनी है और इंदे च ऑक्सीजन लेवल कितना है। अच्छा इंदे च देखो ये तकरीबन 6-6.5 हज़ार जड़ा KG दे हवाले नाल ए ऑक्सीजन तैयार करें दे 6-6.5 एक जहाड़े प्रोड्यूस करें दे वड्डी साइज दा दरख्त जड़ा 5-6 साल दा दरख्त थी वेंदे और उको असा लेंदे पे हैं बड़ी स्पीड नाल और लेंदे पे असा पिलकन दे दरख्त ज्यादा लाइन असा पिलकन दा दरख्त दी एज बड़ी लंबी है। अच्छा। निश्चर हस्पताल अगर तुसा डिठे हो संजीव पुराने लगे और पिलकन दे दरख्त हैं बिल्कुल बिल्कुल 50-60 साल उन्हां दी एज है भाई और दरख्त माशाल्लाह अगर लग गए तो कई कनालां च उन्हें उको साया भी दिते और हस्पताल तक पता है बहुत जरूरत होती है और चार भी अच्छा वल इंदो तो एक स्पेशल चीज है छोटी जी बैरी जी लगती है क्योंकि मुल्तान तुसा अगर पहले सुते उठते आवे फजर को नमाज वेले चिड़िया की चहचहाट होती है वो हूँ मुल्तान खत्म थी गई यहीं पासे मैं बल्कि आंदा पिया मी कि ये जड़े ना जड़े दरख्त तुसा लेंदे पे हो क्या ये बर्ड्स फ्रेंडली हैं हुआ लेना पिया इन्हां दे उत्ते लगदी छोटी जी बैरी जी वो परिंदियां वास्ते इंसान दी तो पहले पीपल दे दरख्त होंदे पीपल दे दरख्त उन्हां दे छोटी जी बैरी जी लगदी उन्हां दे परिंदा बहुत होंदा है ये पिलकन दे उत्ते भी बहुत सारे बैरी जी लगदी बड़ी होंदी है वो को परिंदे खाने बहुत ज्यादा परिंदे खाने और उन्हीं वजह तो अगो ट्रांसफर भी थी उन्हां बीज परिंदे की वजह तो
ट्रांसफर भी थींदे। अच्छा, खुद रो भी हो वेंदो अगर बीच ट्रांसफर होवे तो? जी, अगर उंदा हो जिवें जी परिंदे खाने जंगल जिवें चलदे दुनिया ए उवे भी चलदे। अच्छा, ये जंजुआ साहब, ये दसो कि तुसा एक ई दरख्त का ना चाहता है जी, बे जड़े दरख्त हैं जिवें पिपल आई मैं दसे ना, पिपल तो साकु अवेल नहीं थिया, असा सुख चैन लेंदे पे हैं, असा अमलतास दे लेंदे पे हैं। अच्छा, पिपल अवेल क्यों नहीं होया? अच्छा, इंदो ते कोई असन उतराए जो ट्राई की थी, साकु मिला नहीं। असा पत्तो की तू मंगवेंदे पे हैं असा जड़े, लेकिन ये अवेलेबल है। और मेरा जाती ख्याल है कि साइंटिस्ट भी ये वादन तुहाडे जड़े मायरीन ने इन्हें कि पिपल जड़ा है वह काफ़ी हवाले नाल जड़ा ना, एक तो एज भी उनकी ज़्यादा है, दूजा ये कि उन उत्ते जड़े ना काफ़ी सारे परिंदे आते हैं। और तुहाडी गल जिवें कि इत्थां मुल्तान दे खसूसन तुहाडे परिंदे जड़े ना वह काफ़ी सारे गुम हो गए जी। शुक्र भाई, असं कोशिश करें पे हैं असं फ्रूट पौधे वाल भी वनो, जामन दे लैन हुण सो मैंगो सिटी के हवाले नाल कुछ असं एक डिजाइन करें पे, हर पार्क कोशिश करें पे, हूँ अस जो नवा सारा टेंडर थी पे अस सारे फल वाले पौधे लेंदे पे पार्क के अंदर। अच्छा, मैंगो सिटी के हवाले सा शहर एक आई और बहुत सारे दरख्त कट्टे गए, कॉलोनिया बने, बहुत सारे बने और बिल्कुल उन्होंने सत्यानाश सारे दरख्तों का मार दिते। उनका कोई असं जी चीज़ा कट्ठिया कित पता ये लगे साकू जिन्ह लोगों ने इतना जमीन अगर एक एकड़ वेची तो उन्हें वन के एक मुरब्बा की है उन्हें उन्होंने हूँ अंब का नवा जो डिजाइन लोगों का आए, पहले अगर एक विघे कोई पांच छह अंब के बूटे लगते हैं हूँ कोई पंजी त्री तो पैंती बूटे ला गए अंब के। अच्छा, एक भी गल मैं को नहीं समझ आती कि पहले भी एक दफा ये गल हुई एक फोरम के उत्ते कि ये जो रोड साइड के उत्ते और खसूसन पार्कस के जी तुसा फलदार पौधे लैसो जी। अच्छा, फल जाहिर है जो सी तो वल सारा जो इतना सिस्टम चलता पी है वो फौरी तौर पर ठेके देते दे दें जी, क्या वल वो मतलब पार्क जो ना बाकी लोगों वास्ते ममनू हो सी? नहीं, बिल्कुल कोई ना हो सी, बिल्कुल कोई ना हो सी, वो अंब की हद तक हो सी अगर हो सी तो। पहले तो जिम्मे तुम गोल बाग ही देखो बहुत सारे अंब लगे, असा कोई ठेके तो नहीं देंगे, लोग आने पटेने खाने या परिंदे खावे जिम्मे उत्ते होंगे बहुत हाइट से लगे होंगे उगो परिंदे भी खाने, वह परिंदे वास्ते भी असल तो असल बेसिक कोशिश करें पे भी परिंदे वास्ते थी वे। हाँ, अगर कोई पंद्रह भी एकड़ सारे को जगह है उतना अस बाग ला दिते जो कि हम अस कल भी असं कमिश्नर साहब ने एक मीटिंग की है, पंजी एकड़ एक जगह पाइए, अस उ चाहते हैं कि वजीर आजम इमरान खान साहब आवे तो असं उन्होंने इफ्तताह भी करूँ जिमें उन्होंने थिक फॉरेस्टेशन है अस उ हवाले को ला के फर्ज कि 10,000 बूटे अस कट्ठे एक टाइम से लूँ कोई रिकॉर्ड कायम करने की कोशिश करूँ मुल्तान डिस्ट्रिक्ट के हवाले तो अस उत्ते वेंदे पे फर्ज कि अगर पूरा का पूरा बाग बढ़सी साफ जरिए कोई ठेके से देवन कोई हर्ज नहीं, उन्हें तो पार्क कहना उसी हो सिर्फ उतना जंगल बने, ठेका सिस्टम खत्म नहीं हो सकता असल जमले खुद रखे ने ते वाल पैसे ज्यादा खाने सारे बंदे। अच्छा, इन्दे च एक भी गल मैं तुसा एक बड़ी गल की थी, एक नॉर्मल शहर दे विच जड़े प्लानिंग होंदी है उंदी एक्सपेंशन होंदी है उंदे विच कोई कॉलोनी बनती है हाउसिंग सोसाइटी बनती है उंदे च एयर पॉकेट वास्ते लाजमी तौर दे उत्ते कोई जगह रखी वेंदी है और उंदे प्लांटेशन कीती वेंदी है, बिल्कुल तयशुदा है, तयशुदा है भावें घर भी बना जी बिल्कुल। क्या पी एच ए जड़ा है वो जो रेलेवेंट इदारे हैं और इन्हों को जोड़ा ना वो दें दे इजाजत जी हाउसिंग कॉलोनी कि उन्होंने उन्होंने पाबंद किया तो दरख्त लाओ? ठीक है, अच्छा इवें है कि बिल्कुल कानून सारा जो एक्ट है पी एच ए पहले तो जगह छोड़े मैं अर्ज करना पी एच ए जो एक्ट है पाया उन्हें शामिल है कि ग्रीन बेल्ट और पार्क जितना भी हो सन पी एच ए की मलकियत हो सन। ठीक है, नंबर एक। नंबर टू, असा हम पिछले दफा वल दरखास्त दी बदकिस्मती पी एच ई रह गई है हूं तक नवा डावा जो डी जी है चेंज थी पे इतना ही इदारा छोटा जहा इन को अनके बहुन वास्ते राजी कोई नहीं, वो सब चाहते कि सब कितने डिप्टी कमिश्नर ला दिता वे कि कमिश्नर किमें उन्नीवें वीवें ग्रेड की सीट है इन आनके कोई बंदा शौकीन कह नहीं बहुन का, मेरे को हूँ तकरीबन दो ढाई साल वीवा उन्नवी अपना डावा डी जी साडा आता पे कोई मुस्तकिल बावे सारी चार सीटा खाली हैं डॉक्टर एडमन की डॉक्टर हॉर्टीकल्चर की डॉक्टर एडमन फनांस की डॉक्टर इंजीनियर की सारे सीटा खाली हैं हूँ अनके डू फिल थे कोई 15-20 डी थे बल्कि अज एक सारे डॉक्टर साहब शायद चार्ज गिने ये बिल्कुल है। मैं सैकटरी साहब ने गल की कि जिथा जिथा कॉलोनी बनसी उन्दे पी एच ए को एन ओ सी गिदी वे उनका जो फॉरेस्टेशन का हिस्सा है वह पी एच ए के हवाले किया वे ताकि मेरा ख्याल उवें किया वे कि जिमें डिवेलपमेंट अथॉरिटीज या मैट्रोपोलिटन कारपोरेशन या कॉस्मोपोलिटन एन ओ सी देसी तो मान लो एन ओ सी तो एक मेरा ख्याल है कि सारे ही सिस्टम एन ओ सी कोई मसला कोई नहीं, असल यह है कि वो जी जगह पी एच ए पी एच ए ना की देखो मलकी
ਕੈਫੀਅਤ ਹੁੰਦੀ ਹੋਵੇ। ਹਰ ਦਫਾ ਮੈਂ ਵੀ ਹੁਣ ਜਿਹੜੇ ਇੱਕ ਦੋਸਤ ਨਾਲ ਗਿਆ ਕੋਈ ਕਲੋਨੀ ਬਣੇਦਾ ਪਈ ਛੋਟੀ ਜਿਹੀ, ਉਹਦੇ 'ਚ ਉਹਨਾਂ ਨੇ ਦੱਸਿਆ ਵੀ ਇਹ ਇਤਨਾ ਹਿੱਸਾ ਤਾਂ ਕੁਝ ਛੋੜਨਾ ਪੋ ਸੀ, ਇਹ ਗੌਰਮੈਂਟ ਦੇ ਨਾਂ ਕਰਨਾ ਪੋ ਸੀ। ਇਹ ਹੁਣ ਇਹਦੇ ਉੱਤੇ ਮੇਰੀ ਸੈਕਟਰੀ ਸਾਹਿਬ ਨਾਲ ਹੀ ਥਈ, ਕਮਿਸ਼ਨਰ ਸਾਹਿਬ ਨਾਲ ਥਈ ਵੀ ਅਸਾਂ ਐਸਾ ਕਾਨੂੰਨ ਸਾਕੂ ਬੋਰਡ 'ਚ ਰੱਖ ਕੇ ਅਸਾਂ ਕੋ ਪਾਸ ਕਰੇ ਸੂੰ, ਸਾਡੇ ਕੋਲ ਹੇਪ ਹੈ, ਬਲਕਿ ਅਸਾਂ ਮੰਨ ਕੇ ਜਿਤਨੀ ਵੀ ਕਾਲੋਨੀ ਬਣ ਸੀ ਉਹਦੇ 'ਚ ਪੀ ਐੱਚ ਏ ਦਾ ਹਿੱਸਾ ਦਿੱਤਾ ਵਜੇ, ਉਹ ਪੀ ਐੱਚ ਏ ਕੋ ਗ੍ਰੀਨ ਕਰੇ ਔਰ ਉਹ ਜਿਹੜੀ ਪ੍ਰਾਈਵੇਟ ਹੈ ਉਹ ਉਹਦੇ ਪੈਸੇ ਕੋਈ ਦੇਵੇਨ ਉਹਦੀ ਫੀਸ। ਲੇਕਿਨ ਇਹ ਲੈਜਿਸਲੇਸ਼ਨ ਮੌਜੂਦ ਹੈ ਜੀ, ਹੈ ਭਾਈ, ਅਸਲ ਗੱਲ ਇਹ ਇੰਪਲੀਮੈਂਟੇਸ਼ਨ। ਦੇਖੋ ਇਹ ਤਾਂ ਕਰਨੇ ਜਿਵੇਂ ਐੱਮ ਡੀ ਏ ਹੈ ਪਿਆ ਔਰ ਉਹਦੇ 'ਚ ਨਾਲ ਕਮਿਸ਼ਨਰ ਸਾਹਿਬ ਇੰਚਾਰਜ ਬੈਠਣ, ਡਿਪਟੀ ਕਮਿਸ਼ਨਰ ਸਾਹਿਬ ਇੰਚਾਰਜ ਬੈਠਣ, ਅਸਾਂ ਕਈ ਦਫਾ ਚੀਜ਼ਾਂ ਉਹਨਾਂ ਦੇ ਸਾਹਮਣੇ ਰੱਖਣ, ਲੇਕਿਨ ਮਸਲਾ ਉਹ ਬਣਦਾ ਪਿਆ ਕਿ ਸਾਡੇ ਕੋਲ ਡੀ ਜੀ ਹੀ ਕਹਿਣਾ ਹੈ। ਮੇਰਾ ਇੱਕ ਕੰਮ ਕੋਈ ਨਹੀਂ, ਮੈਂ ਤਾਂ ਇੱਕ ਆਪਣੇ ਸ਼ੌਕ ਦੀ ਖਾਤਰ ਮੁਲਤਾਨ ਗ੍ਰੀਨ ਥੀ ਵੇ, ਮੈਂ ਮੁਲਤਾਨ ਦਾ ਇੱਕ ਵਾਸੀ ਹਾਂ ਔਰ ਮੇਰਾ ਉਹਦੇ 'ਚ ਫਰਾਈਜ਼ ਸ਼ਾਮਿਲ ਹੈ ਕਿ ਅਗਰ ਮੇਰੇ ਕੋਲ ਜ਼ਿੰਮੇਦਾਰੀ ਦਿੱਤੀ ਗਈ ਹੈ ਤਾਂ ਮੈਂ ਉਹਦੇ 'ਚ ਅੱਗੋਂ ਤੋਂ ਵੱਧ ਕੇ ਮੈਂ ਮੁਲਤਾਨ ਜਿਤਨੇ ਸ਼ੌਕਤ ਬਾਈ ਦਰਖਤ ਲਵਾਇਨ ਉਹਦੇ 'ਚ ਹੁਣ ਤੱਕ, ਹੁਣ ਅਸਾਂ ਪੀ ਐੱਚ ਖਰੀਦ ਕਰੇ ਸੀ ਉਹ ਕੋਲ ਪਹਿਲੇ ਤੱਕ ਤਾਂ ਮੈਂ ਦੋਸਤਾਂ ਕੋਲ ਗਿਣ ਕੇ ਅਸਾਂ ਜੇ ਕੋਈ ਪ੍ਰਾਈਵੇਟ ਪਾਰਟਨਰਸ਼ਿਪ ਪਾ ਦੇ ਔਰ ਵੱਡੇ ਦਰਖਤ ਜਿਹੜਾ 1000 ਰੁਪਏ ਤੋਂ ਉੱਤੇ ਦਾ ਦਰਖਤ ਆਉਂਦੇ ਅਸਾਂ ਉਹ ਲੈਣ ਮੁਲਤਾਨ 'ਚ ਹਜ਼ਾਰਾਂ ਦੇ ਹਿਸਾਬ ਨਾਲ ਲੈਣ, ਔਰ ਰੋਡ ਦੇ ਰੋਡ ਭਰੇ ਤੁਸੀਂ ਵਾਟਰ ਵਰਕਸ ਰੋਡ 'ਤੇ ਚਲੇ ਵਾਂਜੋ, ਤੁਸੀਂ ਨਾਦਰਨ ਬਾਈਪਾਸ ਕੋਲ ਗਿਣ ਕੇ ਰਾਵੇ ਬਾਈਪਾਸ ਤੱਕ ਚਲੇ ਵਾਂਜੋ, ਉੱਥੇ 1000 ਦਰਖਤ ਲੈ। ਅੱਛਾ, ਇਵੇਂ ਅਸਾਂ ਹਰ ਰੋਡ ਦੇ ਉੱਤੇ ਵੱਡੀ ਸਾਈਜ਼ ਦੇ ਦਰਖਤ। ਇੱਕ ਤਾਂ ਮੈਂ ਇਹਦੇ 'ਚ ਇਜ਼ਾਫਾ ਜੀ ਦੱਸੋ ਕਿ ਇਹ ਜਿੱਥਾਂ ਤੁਸੀਂ ਬੈਠੇ ਹੋ ਪਾਕਿਸਤਾਨ ਟੈਲੀਵਿਜ਼ਨ ਸੈਂਟਰ, ਇਹਦੀ ਰੋਡ ਹੈ, ਠੀਕ ਔਰ ਬੜੀ ਅੱਛੀ ਖੂਬਸੂਰਤ ਰੋਡ ਹੈ, ਠੀਕ ਹੈ, ਔਰ ਮੁਸਤਕਬਿਲ ਦੀ ਵੀ ਖੂਬਸੂਰਤ ਰੋਡ ਹੈ, ਬਿਲਕੁਲ ਤੁਸੀਂ ਪਲਾਂਟੇਸ਼ਨ ਕਰਵਾਓ। ਅੱਛਾ, ਮੈਂ ਨਾ ਤਾਂ ਕਿ ਜੇ ਹੁਣ ਤਾਂ ਤੁਸੀਂ ਖੁਦ ਆਏ ਹੋ ਨਾ, ਮੈਂ ਕੱਲ ਰਾਤ ਲੰਘਾ ਇਹਦਾ ਤੇ ਸੋਚੇ ਹੁਣ ਇਹਦਾ ਸਿਰਫ ਸੈਂਟਰ 'ਚ ਬੋਰ ਕਰਵਾ ਕੇ ਡਰਿਲ ਕਰਕੇ, ਕਿਉਂਕਿ ਸੈਂਟਰ 'ਚ ਪੱਕੀ ਸੜਕ। ਅੱਛਾ, ਨਾਲ ਉਹਨਾਂ ਨੇ ਬਣਾਇਆ ਨਾਲਾ, ਪਾਣੀ ਵੰਜਣ ਵਾਸਤੇ ਨਾਲਾ ਬਣਾਇਆ, ਉਹਦੇ 'ਚ ਨਹੀਂ ਲੱਗ ਸਕਦਾ, ਪਰ ਉਹ ਵੱਲ ਤੁਸੀਂ ਸਰਵਿਸ ਰੋਡ ਬਣਾ ਦਿੱਤੇ ਜੀ ਜੀ। ਇਹ ਮੈਂ ਰਾਤ ਹੀ ਦੇਖ ਕੇ ਨਾ ਉਹਦੇ 'ਤੇ ਅਸਾਂ ਇਹਦਾ ਤਸਕਰ ਕਹਿੰਦੇ ਵੀ ਇੱਕੋ ਅਸਾਂ ਇੱਕ ਖੂਬਸੂਰਤ ਕਿਵੇਂ ਬਣਾਓ, ਉਹਦੇ ਇੱਕੋ ਹੱਲ ਹੈ ਕਿ ਦੀਵਾਰਾਂ ਦੇ ਨਾਲ ਖੱਡੇ ਮਰਵਾ ਕੇ ਅਸਾਂ ਦਰਖਤ ਲਵਾਓ ਇੱਥੋਂ ਮੁਲਤਾਨ ਦੇ ਵਿੱਚ ਕਿੰਨੇ ਪਾਰਕ ਸਨ, ਤੁਸੀਂ ਰੀਹੈਬਿਲੀਟੇਟ ਕਿੰਨੇ ਕੀਤੇ ਔਰ ਨਵੇਂ ਕਿੰਨੇ ਬਣਾਏ? 63 ਪਾਰਕ ਹਨ ਜੀ, ਉਹਦੇ ਚੋਂ ਕੋਈ 50 ਹਨ ਪੇ ਵਰਕਿੰਗ ਹਾਲਾਤ 'ਚ, ਬਾਕੀ ਵਰਕਿੰਗ ਹਾਲਾਤ 'ਚ ਕੋਈ ਨਾ। ਮੈਂ ਅਨਕੇ 63 ਇੰਟਮ ਸਭ ਪਾਰਕਾਂ ਦੀ ਸੂਰਤ ਹਾਲ ਬਿਹਤਰੀਨ, ਕਈ ਪਾਰਕ ਦਾ ਨਾਂ ਗਿਣ ਗਿਣੋ ਮੈਂ ਤਾਂ ਕੁੜੇ ਸਿਸਾਂ ਉੱਥਾਂ ਕਮ ਅਜ਼ ਕਮ ਅਸਾਂ ਡੇਲੀ ਵਾਚ ਕਰੇ ਹੈ, ਵਾਲ ਇੱਕ ਵਟਸਐਪ ਗਰੁੱਪ ਬਣਾਇਆ ਉਹਦੇ 'ਚ ਅਸਾਂ ਪਿਛਲਾ ਪੈਂਦੇ ਵੀ ਤੁਸੀਂ ਕਿਆ ਕਿਆ ਕੰਮ ਕੀਤੇ, ਮਜ਼ੀਦ ਇਹਦੇ 'ਚ 7 ਪਾਰਕ ਵੀ ਸ਼ਾਮਿਲ ਕਰੇਂਦੇ ਪਏ, ਉਹ ਸਾਡੇ ਆਪਣਾ ਨੂ MNA ਸਾਹਿਬਾਨ ਨੇ ਸਾਕੂ ਕੁਝ ਫੰਡ ਅਰੇਂਜ ਕਰਕੇ ਦਿੱਤੇ ਆਪਣੇ ਫੰਡ 'ਚ, ਜਿਹੜੇ ਉਹਨਾਂ ਦੇ ਹਿੱਸੇ ਦੇ ਫੰਡ ਮਿਲੇ, ਮਲਿਕ ਆਮੇ ਡੋਗਰ ਸਾਹਿਬ ਨੇ ਦਿੱਤੇ, ਉਹਨਾਂ ਨੇ ਕੁਝ ਪੈਸੇ ਦਿੱਤੇ ਸਾਕੂ, ਉਹਨਾਂ ਦੇ ਅਸਾਂ 3-4 ਪਾਰਕ ਰੈਨੋਵੇਟ ਕੀਤੇ ਨੇ, ਨਵੇਂ ਪਾਰਕ ਨਾ ਪੁਰਾਣੇ ਹਨ ਉਹਨਾਂ ਕੋਲ ਅਸਾਂ ਅਪਗ੍ਰੇਡ ਕੀਤੇ। ਇਵੇਂ ਮਖਦੂਮ ਸਾਹਿਬ ਦੇ ਹਲਕੇ ਜਿਹੜੇ ਸ਼ਾਮੂ ਸਾਹਿਬ ਦੇ ਹਲਕੇ 'ਚ ਹਨ, ਉਹ ਤਕਰੀਬਨ 7 ਪਾਰਕਾਂ ਦੇ ਉੱਤੇ ਮਖਦੂਮ ਸਾਹਿਬ ਨੇ ਫੰਡ ਅਰੇਂਜ ਕਰਕੇ ਸਾਕੂ ਦਿੱਤੇ, ਉਹਦੇ 'ਚ 4 ਨਵੇਂ ਪਾਰਕ ਹਨ, 3 ਪਾਰਕ ਜਿਹੜੇ ਪੁਰਾਣੇ ਨੇ ਉਹਨਾਂ 'ਚ ਕਈ 'ਚ ਵਾਕਿੰਗ ਟਰੈਕ ਕਹਿ ਨਹੀਂ, ਕੋਈ ਕੋਈ ਦਰਖਤ ਕਹਿ ਨਹੀਂ, ਲਾਈਟ ਕਹਿ ਨਹੀਂ, ਪੰਪ ਨਹੀਂ ਲੱਗਾ, ਅਸਾਂ ਉਹ ਚੀਜ਼ਾਂ ਪੂਰੇ ਕਰਕੇ 7 ਦਰਖਤ ਮਜ਼ੀਦ ਇਨਸ਼ਾਅੱਲਾ। ਅਗਰ ਅਸਾਂ ਮਜ਼ੀਦ ਨੈਕਸਟ ਇਹਦੇ 'ਚ ਫੰਡ ਆਇਆ, ADBP ਕੋਲ ਵੀ ਲਿਖੇ ਕੋਈ ਸਭ ਕੁਝ ਫੰਡ, ਉਸ ਨਵੇਂ ਪਾਰਕ ਬਣਾਓ। ਸ਼ਸ਼ਮਸ ਪਾਰਕ ਦਾ ਪੁਰਾਣਾ ਕੋਈ 4.80 ਕਰੋੜ ਦਾ ਫੰਡ ਪਿਆ ਹੈ, ਉਹ ਆਮਿਰ ਖਟਕ ਸਾਹਿਬ ਉਹਲੇ ਸਾਡੇ DG ਹਨ, ਉਹਨਾਂ ਕੋਲ ਅਸਾਂ ਕਿਉਂਕਿ ਕਈ ਅਰਸੇ ਤੋਂ ਰੁਕਾ ਪਿਆ, ਕੋਈ ਹੱਥ ਹੀ ਨਾ ਪੈਂਦਾ ਪਿਆ ਕੋ, ਉਹਨਾਂ ਨੇ ਬਕਾਇਦਾ ਸਾਕੋ ਐਜ਼ ਏ ਡਿਪਟੀ ਕਮਿਸ਼ਨਰ ਐਜ਼ ਏ DG ਇਜਾਜ਼ਤ ਦਿੱਤੀ ਹੈ, ਹੁਣ ਉਹਦਾ ਠੇਕਾ ਵੀ ਠੀਕ ਹੈ, ਕੰਮ ਵੀ ਹੁੰਦਾ ਸਟਾਰਟ ਥੀ ਗਏ। ਅੱਛਾ, ਲੇਕਿਨ ਇੱਕ ਚੀਜ਼ ਇਹਦੇ 'ਚ ਬੜੀ ਅਹਿਮ ਹੈ ਜੀ ਕਿ ਕਿਆ ਇਹ ਜਿਹੜੇ ਪਾਕਸ ਨੇ ਬਣਾ ਕੇ, ਮਤਲਬ ਤੁਸੀਂ ਇਹਨਾਂ ਕੋ ਖੁਦ ਇੱਕੋ ਮੇਨਟੇਨ ਕਰੇ ਸੋ ਜਾਂ ਠੇਕੇ 'ਤੇ ਲੈ ਸੋ? ਨਹੀਂ ਸ਼ੁਕਰ ਬਾਈ, ਅਸੀਂ ਕੋਈ ਠੇਕੇ 'ਤੇ ਨਹੀਂ ਦਿੱਤਾ ਪਾਰਕ, ਕੋਈ ਡੇਸੂ ਵੀ ਕੋਈ ਨਾ, ਇਹ ਹਾਲਤ 'ਤੇ ਡੇਸੂ। ਅਗਰ ਫਰਜ਼ ਕੀਤਾ ਤੁਸੀਂ ਆ ਦਿਓ ਕੋਈ ਸਾਕੂ ਇਹ ਪਾਰਕ PTV ਕੋ ਦੇ ਦਿਓ, ਫਰਜ਼ ਕਰ ਗਿੰਨੇ, ਉਹਦੇ 'ਚ ਅਸਾਂ ਤੁਹਾਡੇ MOU ਸਾਈਨ ਕਰੇ ਸੋ ਵੀ ਇਹਦੀ ਟੋਟਲ ਜਿਤਨੇ ਮਾਲੀ ਹਨ, ਇਹਦਾ ਜਿਤਨਾ ਬਿਜਲੀ ਦਾ ਬਿੱਲ ਹੈ, ਜਿਤਨਾ ਖਰਚਾ, ਇਹ ਕੋ ਤੁਸੀਂ ਖਰਚ ਕਰੇ ਸੋ, ਅਸਾਂ ਤੁਹਾਡੇ ਅੰਦਰ ਨਾਂ ਦੀ ਬੋਰਡ ਵੀ ਲੈਸੂ, ਅਸਾਂ ਇਹਦੇ ਉੱਤੇ ਹੁਣ ਵੇਂਦੇ ਪਏ। ਪਿਛਲੀ ਦਫਾ ਵੀ ਕੁਝ ਬੋਰਡ ਰੱਖ ਕੇ ਚੀਜ਼ਾਂ ਕੀਤੇ, ਉਹਦੇ ਸਿਰਫ PHA ਵਾਂਕੀ ਉਹ ਵਾਚ ਕਰੇ ਸੀ ਵੀ ਜਿਹੜਾ ਇਹਨਾਂ ਨੇ ਐਗਰੀਮੈਂਟ ਕੀਤੇ ਇੱਕ ਸਹੀ ਮੇਨਟੇਨ ਕਰੇਂਦੇ ਪੈਣ, ਕੰਮ ਕਰੇਂਦੇ ਪੈਣ। ਅਸਾਂ ਉਹ ਸੂਰਤ 'ਚ ਚਾਹੁੰਦੇ ਪਏ ਵੀ PHA ਦੇ ਉੱਤੇ ਬੋਝ ਵੀ ਕੰਮ ਆਵੇ, ਔਰ ਜਿਵੇਂ ਅਸਾਂ 9 ਨੰਬਰ ਚੁੰਗੀ ਕੋ ਅਸਾਂ ਕਹੀਂ ਪ੍ਰਾਈਵੇਟ ਪਾਰਟਨਰਸ਼ਿਪ ਨਾਲ ਅਸਾਂ ਉਹ ਕੀਤੇ, ਉਹਦੇ ਤਕਰੀਬਨ 1.5 ਲੱਖ ਰੁਪਏ ਖਰਚ ਕੀਤੇ, ਆਈ ਲਵ ਮੁਲਤਾਨ ਜਿੱਥਾਂ ਲਿਖਿਆ ਜੀ ਜੀ, ਉਹਨਾਂ ਉੱਤੇ ਸਾਰਾ 1 ਰੁਪਿਆ ਨਹੀਂ ਖਰਚ ਥਿਆ PHA ਦਾ, ਉਹ ਚੱਲਦਾ ਵੀ ਪਏ, ਉਹਦਾ ਬਿਜਲੀ ਦੇ ਬਿੱਲ ਵੀ ਉਹ ਭਰੇਦੇ ਪੈਣ। ਇਵੇਂ ਅਸਾਂ ਮੁਖਤਲਿਫ ਚੌਕਾਂ ਕੋ ਮੁਖਤਲਿਫ ਲੋਕਾਂ ਕੋ। ਅੱਛਾ, ਚੌਕਾਂ ਦੇ 'ਚ ਵੀ ਇੱਕ ਚੀਜ਼ ਜਿਹੜੀ ਹੈ ਨਾ ਉਹ ਵਜ਼ਾਹਤ ਤਲਬ ਹੈ ਜੀ ਕਿ ਕਿਆ ਇਹ ਚੌਕ ਜਿਹੜੇ ਨੇ ਤਮਾਮ PHA ਦੇ ਨੇ ਜਾਂ ਡਿਵੈਲਪਮੈਂਟ ਅਥਾਰਟੀ ਦੇ ਨੇ? PHA ਦੇ ਤਮਾਮ ਚੌਕ, ਤਮਾਮ PHA ਦੇ ਜੀ। ਅੱਛਾ, ਤੇ ਇਹ ਤੁਸੀਂ ਕਿਸ ਟਰਮਸ ਐਂਡ ਕੰਡੀਸ਼ਨ ਦੇ ਉੱਤੇ ਪ੍ਰਾਈਵੇਟ ਸੈਕਟਰ ਕੋ ਦਿੰਦੇ ਹੋ? ਅੱਛਾ, ਬਲਕਿ ਮੈਂ, ਅੱਛਾ ਹੈ ਕਿ ਤੁਹਾਡੇ ਪ੍ਰੋਗਰਾਮ ਵਿੱਚ ਮੈਂ ਦੱਸ ਵੀ ਦੇਵਾਂ, ਲੋਕ ਅਗਰ ਇਹਦੇ ਸ਼ਾਮਿਲ ਹੋਣਾ ਚਾਹੁੰਦੇ, ਅਸਾਂ ਪ੍ਰਾਈਵੇਟ ਪਾਰਟਨਰਸ਼ਿਪ ਕਰੇ ਸੋ ਜਿਵੇਂ 9 ਨੰਬਰ ਚੌਕ ਕੋ ਅਸਾਂ ਕੀਤੇ, ਠੀਕ ਹੈ, ਦੋਸਤ ਆਵੇਨ, ਕੰਪਨੀਆਂ
ਆਪਣੇ ਨਾਂ ਤੋਂ ਉਹ ਕੋ ਬ੍ਰੈਂਡਿੰਗ ਕਰੇ ਬ੍ਰੈਂਡ ਕਰੇ ਨਾ ਹਾਂ ਉਹ ਕੋ ਜਿੱਦਾਂ ਅਸਾਂ ਸਾਈਜ਼ ਦੱਸੇ ਸੋ ਬਈ ਇਹ ਸਾਈਜ਼ ਦਾ ਤੁਸੀਂ ਆਪਣੇ ਨਾਂ ਦਾ ਬੋਰਡ ਲਾ ਸਕਦੇ ਹੋ ਜਿਵੇਂ ਇੱਕ ਬਈ ਇੱਕ ਪ੍ਰਾਈਵੇਟ ਕਾਫੀ ਲੋਕ ਕਰਦੇ ਫਿਰ ਆਪਣਾ ਉਹ ਲੈਣ ਪਲਾਂਟਡ ਬਾਈ ਫਲਾਂ ਫਰਮ ਪਲਾਂਟਡ ਬਾਈ ਫਲਾਂ ਫਰਮ ਇਵੇਂ ਅਸਾਂ ਨੌ ਨੰਬਰ ਤੇ ਜਿਹੜਾ ਕੀਤੇ ਉਹਨਾਂ ਵੀ ਆਪਣਾ ਨਾਂ ਲਾਏ ਆਪਣੀ ਜਿਹੜੀ ਕੰਪਨੀ ਉਹਦਾ ਨਾਂ ਲਾਏ ਇਵੇਂ ਅਸਾਂ ਹਰ ਚੌਕ ਨਿਮਣ ਵਾਸਤੇ ਤਿਆਰ ਹੈ ਤਾਂ ਕਿ ਗੌਰਮੈਂਟ ਉੱਤੇ ਵੀ ਬੋਝ ਨਾ ਪਵੇ ਔਰ ਮੁਲਤਾਨ ਦਾ ਸ਼ਹਿਰ ਵੀ ਖੂਬਸੂਰਤ ਹੀ ਬਣੇ ਅੱਛੀ ਗੱਲ ਹੈ ਅੱਛਾ ਇਹਦੇ 'ਚ ਇੱਕ ਬੜਾ ਅਹਿਮ ਮਸਲਾ ਹੈ ਜਿਹੜਾ ਤੁਹਾਡੇ ਮਾਹੌਲ ਦੇ ਵਿੱਚ ਨਾ ਜੀ ਔਰ ਉਹ ਵੀ ਤੁਹਾਡੇ ਕੋਲ ਪੀ ਐੱਚ ਏ ਲੁੱਕ ਆਊਟ ਕਰਦਾ ਹੋਲਡਿੰਗਸ ਜੀ ਇਹਦੇ ਜਹਾਜ਼ੀ ਸਾਈਜ਼ ਲੱਗੇ ਹਨ ਜੀ ਕਿੱਥੋਂ ਅਪਰੂਵਡ ਕੋਈ ਨਹੀਂ ਜੀ ਨਾ ਉਹਨਾਂ ਦਾ ਸਟਰਕਚਰ ਜੀ ਨਾ ਉਹਨਾਂ ਦੀ ਲੋਕੇਸ਼ਨ ਜੀ ਅਤੇ ਨਾ ਉਹਨਾਂ ਦਾ ਜਿਹੜਾ ਇੱਕ ਡਾਇਰੈਕਸ਼ਨ ਹੁੰਦੀ ਹੈ ਕਿ ਪੂਰੀ ਦੁਨੀਆ ਦੇ ਵਿੱਚ ਇਹ ਜਿਹੜੇ ਹੋਲਡਿੰਗ ਅਵਲ ਤਾਂ ਇਹ ਖਤਮ ਹੋ ਗਏ ਹੁਣ ਉਹ ਸਟੀਮਰ ਲੱਗਦੇ ਨੇ ਜਾਂ ਛੋਟੇ ਉਹ ਲੱਗਦੇ ਨੇ ਠੀਕ ਹੈ ਨਾ ਜਿਹੜੇ ਮਜ਼ਬੂਤ ਔਰ ਹਵਾ ਦੇ ਰੁੱਖ ਦੇ ਨਾਲ ਉਹ ਜਿਹੜਾ ਨਾ ਐਡਜਸਟ ਹੁੰਦਾ ਔਰ ਅਕਸਰ ਤੁਸੀਂ ਡਿੱਠਾ ਕਿ ਕਈ ਵੇਲੇ ਕੋਈ ਬਾਰਿਸ਼ ਜਾਂ ਥੋੜ੍ਹਾ ਤੇਜ਼ ਹਵਾ ਚੱਲੇ ਤਾਂ ਉਹਦੇ ਨਾਲ ਮਿਸਐਪਰੋਪਰੀਏਟ ਹੁੰਦਾ ਨੁਕਸਾਨ ਹੁੰਦਾ ਉਹਦੇ ਉੱਤੇ ਤੁਸੀਂ ਕਿਆ ਤਵੱਜੋ ਕੀਤੀ ਇਹ ਕਿ ਸੁਪਰੀਮ ਕੋਰਟ ਦਾ ਇੱਕ ਹੁਕਮ ਆਇਆ ਕਿ ਸਰਕਾਰੀ ਜ਼ਮੀਨ ਦੇ ਉੱਤੇ ਕੋਈ ਬੋਰਡ ਕੋਈ ਹੋਲਡਿੰਗਸ ਨਹੀਂ ਲੱਗ ਸਕਦੀ ਠੀਕ ਹੈ ਅੱਛਾ ਉਹ ਤਾਂ ਅਸੀਂ ਰਿਮੂਵ ਕਰ ਦਿੱਤੇ ਟੋਟਲ ਦੇ ਟੋਟਲ ਪੂਰੇ ਮੁਲਤਾਨ ਦੇ ਪੂਰੇ ਮੁਲਤਾਨ ਕਿਤੇ ਸਰਕਾਰੀ ਪ੍ਰੋਪਰਟੀ ਤੇ ਕਹਿ ਨਹੀਂ ਲੱਗੇ ਹਾਂ ਈਵਨ ਦੈਨ ਇਹ ਹੈ ਕਿ ਜਿਹੜੇ ਕੁਛ ਸਿਆਸੀ ਬੋਰਡ ਜਿਹੜੇ ਜ਼ਬਰਦਸਤੀ ਲੋਕ ਲਾਵੇ ਨੇ ਹੁਣ ਉਹਦੇ ਉੱਤੇ ਫਰਜ਼ ਕੀਤਾ ਵੱਡੇ ਵੱਡੇ ਫੋਟੋ ਤੇ ਵੱਡੇ ਵੱਡੇ ਨਾਂ ਹਨ ਉਹ ਕੋਈ ਪੀ ਐੱਚ ਵੀ ਕੰਬਦੇ ਵਿਚਾਰਾ ਬਈ ਕੋਈ ਕੱਟੇ ਸੋ ਫਲਾਂ ਬੰਦਾ ਨਾਰਾਜ਼ ਹੋਈ ਸੀ ਇਹ ਵੱਡੇ ਵੱਡੇ ਨਾਂ ਜਿਹੜੇ ਹਨ ਜੀ ਜੰਜੂਆ ਸਾਹਿਬ ਇਹ ਅਬਵ ਦਾ ਲਾਅ ਹਨ ਮੇਰੇ ਖਿਆਲ ਕਾਨੂੰਨ ਤੁਸੀਂ ਕਾਨੂੰਨ ਸਭ ਦੇ ਵਾਸਤੇ ਨਹੀਂ ਸਭ ਵਾਸਤੇ ਕਿੱਥੇ ਬਰਾਬਰ ਹੈ ਤੋ ਸਾਈਕਲ ਚੋਰ ਕੋ ਢੱਕੀ ਖੜੋ ਤੇ ਸਰ ਗੁਜ਼ਾਰਿਸ਼ ਇਹ ਹੈ ਉਹ ਅਸਾਂ ਨਹੀਂ ਕਰਦੇ ਦੇਖੋ ਗੱਲ ਸੁਣੋ ਗੱਲ ਇਹ ਕਿ ਅਸਾਂ ਕੋਈ ਉਹਦੇ 'ਚ ਨਹੀਂ ਕਰਦੇ ਲੇਕਿਨ ਮੈਂ ਖੁਦ ਇੱਕ ਪਾਕਿਸਤਾਨੀ ਸ਼ਹਿਰੀ ਹੋਣ ਦੇ ਨਾਤੇ ਦੇ ਨਾਲ ਇਹ ਮੈਂ ਐਡਮਿਟ ਕਰੇ ਨਾ ਜੀ ਕਿ ਮੈਂ ਸਮਝਦਾ ਕਿ ਕਾਨੂੰਨ ਜਿਹੜਾ ਸਭ ਵਾਸਤੇ ਬਰਾਬਰ ਹੈ ਨਹੀਂ ਐਡਮਿਟ ਕਰਨਾ ਇੱਕ ਬਈ ਗੱਲ ਹੈ ਸ਼ੁਕਰ ਬਈ ਮੈਂ ਐਡਮਿਟ ਜਿਹੜਾ ਮੈਂ ਐਡਮਿਟ ਕਰੇ ਨਾ ਮੈਂ ਜਿਹੜਾ ਐਡਮਿਟ ਕਰੇ ਨਾ ਤੇ ਮੈਂ ਜਿਹੜਾ ਉਹਦੇ ਉੱਤੇ ਅਮਲ ਵੀ ਕਰੇ ਨਾ ਬਹਿਰਲ ਸਾਰਾ ਪ੍ਰੋਗਰਾਮ ਸਿਆਸੀ ਕੋਈ ਨਹੀਂ ਲੇਕਿਨ ਅਸਾਂ ਉਹਦੇ ਉੱਤੇ ਵਾਪਸ ਆਉਣਾ ਲੇਕਿਨ ਗੱਲ ਇਹ ਹੈ ਕਿ ਉਹ ਹੋਲਡਿੰਗ ਜਿਹੜੇ ਨੇ ਜਿਹਦੇ ਨਾਲ ਪਬਲਿਕ ਕੋ ਆਵਾਮ ਕੋ ਨੁਕਸਾਨ ਹੋਵੇ ਦੇਖੋ ਨਹੀਂ ਆਉਣਾ ਚਾਹੀਦਾ ਅਸਾਂ ਆ ਜਾਏ ਕਿ ਲੋਕਾਂ ਨੇ ਜਿਹੜੇ ਆਪਣੇ ਪ੍ਰਾਈਵੇਟ ਬਿਲਡਿੰਗਸ ਤੇ ਲਾ ਕੇ ਉਹਨਾਂ ਕੋਲ ਅੱਛੇ ਖਾਸੇ ਜਿਹੜੇ ਐਡਵਰਟਾਈਜ਼ਿੰਗ ਏਜੰਸੀ ਉਹਨਾਂ ਕੋਲ ਅੱਛੀ ਖਾਸੀ ਪੇਮੈਂਟ ਗਿਨਨ ਸਾਲਾਨਾ ਉਹਨਾਂ ਦੇ ਨਾਲ ਤੈਅ ਕਰੇ ਨੇ ਸਾਡੇ ਉਹਦੇ 'ਚ ਇੱਕ ਕਮੇਟੀ ਬਣੀ ਇੰਜੀਨੀਅਰਿੰਗ ਬ੍ਰਾਂਚ ਅਸਾਂ ਉਹਨਾਂ ਕੋਲ ਆਖਿਆ ਵੀ ਐਨ ਸੀ ਗਿਨੋ ਵੀ ਕਿਆ ਸਟਰਕਚਰ ਠੀਕ ਹੈ ਉਹ ਮੇਰੇ ਖਿਆਲ ਅਸਾਂ ਬੋਰਡ 'ਚ ਵੀ ਪਾਸ ਕੀਤਾ ਉਹਦੀ ਇੱਕ ਕਮੇਟੀ ਵੀ ਬਣੀ ਮੇਰੇ ਕੋ ਹੁਣ ਯਾਦ ਕਹਿਣੀ ਕਿ ਉਹ ਕਿੱਥੇ ਤੱਕ ਪਹੁੰਚੀ ਕਿਆ ਥੇ ਉਹ ਅਸਾਂ ਵਾਂਗ ਕੇ ਦੇਖ ਗਿਨਸੋ ਵੀ ਇਹ ਕਿਆ ਸੂਰਤ ਹਾਲ ਹੈ ਬਾਕੀ ਪਬਲਿਕ ਪਲੇਸ ਤੋਂ ਰਿਮੂਵ ਕਰਵਾ ਦਿੱਤੇ ਸਾਰੇ ਦੇ ਸਾਰੇ ਸਨ ਅੱਛਾ ਹੁਣ ਪ੍ਰਾਈਵੇਟ ਵਾਲੇ ਜਿਹੜੇ ਨੇ ਹੁਸਾਂ ਵਾਂਗ ਕੇ ਦੁਬਾਰਾ ਇਹ ਚੈੱਕ ਕਰਨੇ ਸੋ ਉਹਦੀ ਇੰਜੀਨੀਅਰਿੰਗ ਬ੍ਰਾਂਚ ਸਾ ਕੋ ਐਨ ਓ ਸੀ ਦੇਵੇ ਕਿ ਇਹ ਠੀਕ ਹਨ ਗਲਤ ਹਨ ਜਾਂ ਇਹਨਾਂ ਕੋ ਉਤਾਰ ਦਿੱਤਾ ਵਾਂਗੇ ਜਾਂ ਨੁਕਸਾਨ ਦੇ ਹਨ ਪੇ ਇਹਦੇ ਉੱਤੇ ਕੰਮ ਕਰੇ ਸੋ ਅੱਛਾ ਮੈਂ ਹੁਣ ਦੱਸੋ ਕਿ ਤੁਹਾਡੇ ਔਨ ਗੋਇੰਗ ਜਿਹੜੇ ਪ੍ਰੋਜੈਕਟਸ ਹਨ ਉਹ ਤੁਸੀਂ ਦੱਸਣ ਜੀ ਅੱਛਾ ਫਿਊਚਰ ਦੇ ਵਿੱਚ ਹੁਣ ਤੁਹਾਡਾ ਮੁਲਤਾਨ ਨੂੰ ਸਰਸਬਜ਼ ਬਣਾਉਣ ਵਾਸਤੇ ਜਾਂ ਇੱਥੇ ਇੱਕ 에ਅਰ ਪਾਕਟਸ ਦੀ ਜਗ੍ਹਾ ਬਣਾਉਣ ਵਾਸਤੇ ਕਿਉਂਕਿ ਇੱਥੇ ਕਾਫੀ ਜਗ੍ਹਾ ਤੇ ਐਸਾ ਵੀ ਹੋਇਆ ਕਿ ਜਿਹੜੀਆਂ ਬਹੁ ਪੁਰਾਣੀ ਕਾਲੋਨੀਜ਼ ਹਾਊਸਿੰਗ ਸੋਸਾਇਟੀਜ਼ ਇੱਥੇ ਬਣੀ ਹੋਈਆਂ ਹਨ ਉੱਥਾਂ ਜਿਹੜੀ ਜਗ੍ਹਾ ਹੈ ਜਿਹੜੀ ਉਹਨਾਂ ਨੇ ਛੋੜੀ ਹੈ ਇਸ ਕਿਸਮ ਦੇ 에ਅਰ ਪਾਕਟਸ ਵਾਸਤੇ ਜਾਂ ਬਣਾਉਣ ਵਾਸਤੇ ਪਾਰਕ ਔਰ ਇਹ ਸਾਰੀ ਚੀਜ਼ਾਂ ਉੱਥਾਂ ਵੀ ਘਰ ਹੀ ਬਣ ਗਏ ਹਨ ਕਈ ਜਗ੍ਹਾ 'ਤੇ ਅਤੇ ਕੁਝ ਬਣ ਗਏ ਔਰ ਜ਼ਿਆਦਾਤਰ ਸਰਕਾਰ ਦੇ ਚੀਜ਼ਾਂ ਹੀ ਬਣੀਆਂ ਜੀ ਬਿਲਕੁਲ ਬਣਾਇਆ ਨਾ ਉਹਦੇ 'ਚ ਉਹਨਾਂ ਨੇ ਉਹਲੇ ਉਹ ਨਹੀਂ ਕੀਤਾ ਫਿਊਚਰਿਸਟਿਕ ਜਿਹੜਾ ਨਾ ਮੈਂ ਦੱਸੋ ਕਿ ਕਿਆ ਪਲਾਨ ਉਹਦੇ 'ਚ ਭਜਨ ਮੈਂ ਰਾਤ ਕੋਈ ਬਹਿ ਕੇ ਸਭ ਦੋਸਤਾਂ ਨਾਲ ਮਸ਼ਵਰਾ ਕੀਤੇ ਕਿਉਂਕਿ ਅਸਾਂ ਖੁਦ ਇੱਕ ਵਰਕਰ ਰਹੇ ਮੈਂ ਤੈਅ ਕੀਤੇ ਸ਼ਾਹਰੁਖ ਨਾਲ ਨਿਊ ਮੁਲਤਾਨ ਔਰ ਮੁਖਤਲਿਫ ਕਲੋਨੀਆਂ ਅਸਾਂ ਡਿੱਠਣ ਉਹਦੇ 'ਚ ਬਿਲਕੁਲ ਲੋਕਾਂ ਨੇ ਦਰਖਤ ਦਾ ਸ਼ੌਕ ਹੀ ਕੋਈ ਨਹੀਂ ਅਸਾਂ ਇੱਕ ਨਵੀਂ ਸਕੀਮ ਸ਼ੁਰੂ ਕਰਦੇ ਪਏ ਉਹਦਾ ਇੱਕ ਫਾਰਮ ਬਣਾਉਂਦੇ ਪਏ ਵੀ ਪ੍ਰਾਈਵੇਟ ਉਹਨਾਂ ਨਾਲ ਪਾਰਟਨਰਸ਼ਿਪ ਕਰੇ ਸੋ ਮੁਲਤਾਨ ਦੇ ਕੋਈ ਨਿਊ ਮੁਲਤਾਨ ਜਾਂ ਕੋਈ ਕਾਲੋਨੀ ਵੀ ਬਹਿ ਕੇ ਤੈਅ ਕਰੇ ਸੀ ਵੀ ਤੁਸੀਂ ਫਰਜ਼ ਕੀਤਾ ਦਿਓ ਮੇਰੇ ਘਰ ਦੇ ਬਾਹਰ ਦਰਖਤ ਲਾਓ ਲੇਕਿਨ ਅਗਰ ਸਾਡੇ ਨਾਲ MOU ਇਹ ਸਾਈਨ ਕਰੇ ਸੋ ਮੈਂ ਪਾਣੀ ਮੈਂ ਦੇ ਸਾਂ ਇਹਦੀ ਹਿਫਾਜ਼ਤ ਮੈਂ ਕਰੇ ਸਾਂ ਅਸਾਂ ਉਹਦੇ 'ਚ ਵੱਡੀ ਸਾਈਜ਼ ਦੇ ਦਰਖਤ 1500-2000 ਰੁਪਏ ਦੇ ਜੜਾਂ ਦੇ ਸਾਡੇ ਕੋਲ 1% ਹਾਰਟੀਕਲਚਰ ਦਾ ਹੁੰਦੇ ਮੈਂ ਕੱਲ੍ਹ ਬਹਿ ਕੇ ਆਪਣਾ ਕਮਿਸ਼ਨਰ ਸਾਹਿਬ ਨਾਲ ਸੁਬਹਾ ਮੀਟਿੰਗ ਹੁੰਦੀ ਸਾਡੀ ਹਰ ਦੂਜੇ ਤ੍ਰੀਜੇ ਜਿਹੜੇ ਅਸਾਂ ਤੈਅ ਕੀਤੇ ਕਿ ਅਸਾਂ ਮੁਲਤਾਨ 'ਚ ਉਹ ਪਾਕਟ 'ਚ ਦੇਖੋ ਜਿੱਥੇ 10 ਮਰਲੇ ਪਈਏ 5 ਮਰਲੇ ਪਈਏ 1 ਕਨਾਲ ਪਈਏ ਉਹਦੇ 'ਚ ਅਸਾਂ ਦਰਖਤ ਲਾ ਡੂ ਅਸਾਂ ਬੈਂਚ ਰਖਵਾ ਡੂ ਦਰਖਤ ਲਾ ਡੂ ਵੀ ਕੁਝ ਵੀ ਨਾ ਕਰੂੰ ਪੂਰੇ ਸ਼ਹਿਰ ਦੀ ਅਸਾਂ ਜਿਤਨੇ ਹੁਣ ਬੈਲਟਸ ਹਨ ਗ੍ਰੀਨ ਬੈਲਟਸ ਹਨ ਔਰ ਜਿਤਨੇ ਰੋਡਸ ਹਨ ਰੋਡ ਦੇ ਨਾਲ ਜਿੱਥਾਂ ਵੀ ਜਗ੍ਹਾ ਮਿਲਦੀ ਸੀ ਜਿਵੇਂ ਅਸਾਂ ਮੈਂ ਤੁਹਾਨੂੰ ਦੱਸਿਆ ਪਿਆ ਅਸਾਂ ਡਰਿਲ ਕਰਵਾਇਆ ਤੁਹਾਡੇ ਹਾਈ ਕੋਰਟ ਰੋਡ ਦੇ ਉੱਤੇ ਅਸਾਂ ਬੜਾ ਮਹਿੰਗਾ ਸਾ ਕੋ 3-3 ਸੜਕਾਂ ਦੇ ਤਹਿਵਾਂ ਨੂੰ ਕੋ ਤੋੜ ਕੇ ਅਸਾਂ ਉੱਦਾਂ ਦੇ ਵੱਡੇ ਅਮਲਤਾਸ ਦੇ ਦਰਖਤ ਲਾਏ ਬਹੁਤ ਤਕਰੀਬਨ 300 ਦਰਖਤ ਉੱਥੇ ਲਾਏ ਅੱਛਾ ਅੱਛਾ ਹੁਣ ਅਸਾਂ ਵੇਂਦੇ ਪਏ BCG ਚੌਕ ਕੋਲ ਬਹਾਵਲਪੁਰ ਬਾਈਪਾਸ ਤੱਕ ਠੀਕ ਉੱਥੇ ਅਸਾਂ ਡਰਿਲ ਕਰਾ ਦਿੱਤੇ ਗੱਡੇ ਲਵਾ ਦਿੱਤੇ ਹਨ ਲੇਕਿਨ ਕਿਉਂਕਿ ਵੱਲ ਜਨਵਰੀ ਫਰਵਰੀ ਆ ਗਏ ਉਹਦੇ 'ਚ ਬੂਟਾ ਮਰ ਵੇਂਦੇ ਨਹੀਂ ਲੱਗਦਾ ਹੁਣ 15 ਤੋਂ ਅੱਜ ਸ਼ੁਰੂ ਹੋਇਆ ਪਿਆ ਸਾਰੇ ਦਰਖਤ ਆਉਂਦੇ ਪਏ ਉਹ ਵੀ ਪ੍ਰਾਈਵੇਟ ਪਾਰਟਨਰਸ਼ਿਪ
400 درخت اتھم وڈی سائز دے لیندے پے اسا ہن اج تو بہ کے لسٹ شروع تھی گیا اج ہفتہ تھی گیا سوں تے کم کرے دے پے ملتان دے جتھے جتھے روڈ تے ساگو جگہ مل سی اسا کھڈے مار کے اسا درخت لا رہے سوں اور پانی وی پی ایچ اے دے سی سب کچھ کرے سی لیکن میں چاہندا پے جڑی کالونی دے اندر حالات خراب ہن پے اتھوں دیکھو چوک مارن والے تے ریڑھیاں والے نے اتھے پھل فروٹ جی بالکل بالکل اسا کلیئر کروائے اسا اتھے سارے بلکہ کئی جگہ کئی پارکس دے تا پکی کنسٹرکشن ہو چکی ہے جی ان کو سہی انشاءاللہ میں کو تساں اگر نشان دے کوئی کرے سی میرے کول ان کے دفتر میں ہونا میرے فون ہوندے واٹس اپ ہوندے فیس بک تے میں کوئی میسج کرے فوٹو دے وے انشاءاللہ اسا جو گورنمنٹ دی جگہ ہے اسا اتھوں درخت لے سوں وڈی سائز درخت لے سوں تاکہ اسا ملتان کو سرسبز اچھا ایک بڑی اہم بیوی گال ہے اوہ ہے وی میرے خیال پی ایچ اے نو ہی ٹیک اوور کرنی چاہیے کہ جی میں تہاڈا واسا ہے نا جی اچھا واسا دی کئی جگہ ایسی ہیں اتھا ملکیت ہے انہاں دی بنیادی طور تے واسا نو ہی دتیاں گئی ہیں جی لیکن وہ انہاں کو بجائے واسا دے بہتری واسطے استعمال کرن واسطے یا اندے وچ اتھاں او کمرشلائزیشن کرن دے پن اچھا واسا میرے خیال بہت زیادہ نقصان اچ ویندا پے اندے کول تو تنخواہاں دے پیسے اور چیزاں لیکن اندا حل کمرشلائزیشن تے نہیں او ٹھیک آ دے پیو لیکن جڑی جگہ اگر فرض کیتا انہاں کول ہے پئی تو اوکو کمرشل کر کے اگر پیسے انہاں کو مل دین انہاں چ شامل تھی نا مطلب آکھن دا اگر تھوڑا جیا تسا ایک چیز بی بی ایڈ کر لو نا دسو کہ کمرشل دی جگہ تے اگر اتھاں او پلانٹیشن کریں تو اس پورے ایریا واسطے ایک بہتری پیدا ہو سکتی نہیں وہ ٹھیک ہے تاری گال اسا جتھاں تک کوشش کریں دے پے ہیں پلانٹیشن کریں دے بھی پے ہیں اور پلانٹیشن کرے سو بھی صحیح طے کیتا ہے اساں لیکن کچھ چیزاں ایسے ہیں جی میں فرض کیتا میں یہ واسا دی گال کرے نا کوئی بندہ بل دیون واسطے کوئی تیار کوئی نہیں اچھا واسا دی ایک بئی گال بھی میں تو سن اگر اندے ارباب اختیار سن دے پین انہاں دے لوگ وینن لوگوں کو آدن بھی تہاڈا اتنا بل بن دے لکھ بن دے دو لاکھ روپے بن دے ول انہاں کو آدن سا کو 5-10 ہزار ڈیڑھ سو بل تہاڈا ریموو کر رہے ہیں مطلب ایدو تے چیک اینڈ بیلنس اگر کہنا تھی سی تو او لوگاں دا ٹرسٹ گین کرن واسطے میرا ذاتی خیال اے ہے کہ لوگاں نوں تساں ਈ ਪਾਸੇ ਗਿਣ ਕੇ ਆਓ ਕਿ ਜਨਾਬ ਇਹ ਜਿਹੜਾ ਇਦਾਰਾ ਹੈ ਇਹ ਤੁਹਾਡੀ ਫਲਾਹ ਵਾਸਤੇ ਵੀ ਹੈ ਬਹਿਬੂਦ ਵਾਸਤੇ ਵੀ ਹੈ ਔਰ ਤੁਹਾਡੀ ਨੈਸੈਸਿਟੀਜ਼ ਵਾਸਤੇ ਵੀ ਹੈ ਤੁਹਾਡੀ ਜ਼ਰੂਰੀਅਤ ਵੀ ਪੂਰੀ ਕਰਦਾ ਔਰ ਸਭ ਕੋ ਪਤਾ ਹੈ ਕਿ ਜਿਹੜੇ ਗਟਰ ਬੰਦ ਸੀ ਤੇ ਪੂਰਾ ਮਹੱਲਾ ਬੰਦ ਸੀ ਵੇਂਦੇ ਔਰ ਲੋਕ ਭੱਜੇ ਖੜਦੇ ਹੋਣੇ ਅਗਰ ਉਹ ਲੋਕ ਸਾਰੇ ਜਾਂ ਸਾਰੇ ਜਿਹੜੇ ਚੇਅਰਮੈਨ ਦਾ ਇਲੈਕਸ਼ਨ ਲੜਦੇ ਜਾਂ ਜਿਹੜੇ ਤੋਂ ਉੱਥੇ ਤੁਸੀਂ ਗੌਰ ਨਹੀਂ ਕੀਤਾ ਮੈਂ ਤਾਂ ਕੋ ਪਹਿਲੇ ਜਿਹੜਾ ਠੇਕੇਦਾਰੀ ਸਿਸਟਮ ਦੀ ਗੱਲ ਕੀਤੀ ਹੈ ਮੈਂ ਹੁਣ ਕਿ ਇਹਦੇ ਵਿੱਚ ਵੀ ਕਈ ਮਤਲਬ ਸਾਰਾ ਟੌਪਿਕ ਉਹ ਕੋਈ ਨਹੀਂ ਵੈਸਾ ਲੇਕਿਨ ਬਹਰਹਾਲ ਉਹਦੇ 'ਚ ਵੀ ਇਹ ਠੇਕੇਦਾਰੀ ਸਿਸਟਮ ਹੈ ਔਰ ਪ੍ਰਾਈਵੇਟ ਸੈਕਟਰ ਦੇ ਲੋਕ ਜਿਹੜੇ ਨੇ ਉਹ ਕੰਮ ਕਰ ਰਹੇ ਨੇ ਬਹਰਹਾਲ ਅਸਾਂ ਆਪਣੇ ਟੌਪਿਕ ਦੀ ਤਰਫਾਂ ਨੇ ਠੀਕ ਹੁਣ ਤੁਸੀਂ ਫਰਦਰ ਜਿਹੜੇ ਤੁਹਾਡੇ ਪਲਾਨਸ ਹਨ ਜੀ ਮੁਲਤਾਨ ਔਰ ਖਸੂਸਨ ਸਰਾਊਂਡਿੰਗ ਦੇ ਵਿੱਚ ਔਰ ਕਈ ਜ਼ਮਾਨੇ ਦੇ 'ਚ ਅਸਾਂ ਮੁਲਤਾਨ ਦੇ ਜਿਹੜੇ ਪਾਸੂ ਵੀ ਘੁਸਵਾਂ ਨਾ ਭਾਵੇਂ ਮੁਜ਼ੱਫਰਗੜ੍ਹ ਵਾਲੇ ਪਾਸੂ ਭਾਵੇਂ ਕਬੀਰਵਾਲ ਵਾਲੇ ਪਾਸੂ ਭਾਵੇਂ ਖਾਨੇਵਾਲ ਵਾਲੇ ਪਾਸੂ ਭਾਵੇਂ ਇੱਥੋਂ ਪੁਰਾਣਾ ਸ਼ੁਜਾਬਾਦ ਜਾਂ ਬਹਾਵਲਪੁਰ ਅਤੇ ਦਰਖਤ ਇਵੇਂ ਮਤਲਬ ਪੂਰੇ ਇਵੇਂ ਦਰਖਤਾਂ ਦੀ ਨਾ ਉੱਥੇ ਝਾਲਰ ਬਣੀ ਹੋਈ ਜਾਂਦੀ ਹੁਣ ਕਹਿ ਨਹੀਂ ਬਿਲਕੁਲ ਤੁਸੀਂ 16 ਨੇ ਠੀਕ ਆਦੇ ਪਿਓ ਮਹਿਕਮਾ ਜੰਗਲਾਤ ਉਹਦੇ 'ਚ ਕੰਮ ਕਰਿੰਦਾ ਹੁੰਦਾ ਸੀ ਔਰ ਹੁਣ ਵੀ ਕਰਿੰਦੇ ਲੇਕਿਨ ਉਹਦੇ 'ਚ ਮੈਂ ਸਮਝਦਾ ਮਹਿਕਮਾ ਜੰਗਲਾਤ ਵਾਲੇ ਜਿਹੜੀ ਸਾਈਜ਼ ਦਾ ਦਰਖਤ ਲੈਂਦੇ ਪਏ ਉਹ ਕਿੰਨੀ ਥੀ ਸੀ ਕੋਈ ਨਾ ਅੱਛਾ ਹਾਂ ਔਰ ਲੈਣ 6 ਇੰਚ ਦਾ 1 ਫੁੱਟ ਦਾ ਬੂਟਾ ਲੈਣ ਔਰ ਸਾਰੀ ਪੂਰੀ ਡਿਸਟ੍ਰਿਕਟ ਇੰਤਜ਼ਾਮੀਆ ਸਭ ਮਿਲ ਕੇ ਔਰ ਕਮਿਸ਼ਨਰ ਸਾਹਿਬ ਉਹਦੇ 'ਚ ਮਿਲ ਕੇ ਵੀ ਬੂਟੇ ਲਾਓ ਔਰ ਸਭ ਦਰਖਤ ਲਾਓ ਮਹਿਕਮਾ ਜੰਗਲਾਤ ਆ ਮੈਂ 1 ਲੱਖ ਲੈਂਦਾ ਪਿਆ ਇਹ ਲੈਂਦਾ ਪਿਆ ਪੂਰੀ ਰਿਪੋਰਟ ਵੀ ਆਵੇਂਦੀ ਮੈਂ ਕਈ ਦਫਾ ਮੈਂ ਪੁੱਛਣ ਦੀ ਕੋਸ਼ਿਸ਼ ਉਹਨਾਂ ਕੋਲ ਕੀਤੀ ਵੀ ਤੁਸੀਂ 2 ਸਾਲ ਬਾਅਦ ਲਾ ਗਏ ਨੋ 3 ਸਾਲ ਬਾਅਦ ਲਾ ਗਏ ਨੋ 12 ਫੁੱਟ ਦਾ ਦਰਖਤ ਲੈ ਸੋ ਚੱਲ ਸੀ ਮੈਂ ਜਿਹੜੀ 2.5 ਸਾਲ 'ਚ ਆ ਕੇ ਜ਼ਿੰਦਗੀ ਤਜਰਬਾ ਕੀਤੇ 99% ਗਰੋਥ ਰੇਟ ਹੈ ਅਗਰ ਅਸਾਂ 12-13 ਫੁੱਟ ਦਾ 14 ਫੁੱਟ ਦਾ ਦਰਖਤ ਇਹ ਤਾਂ 6-6 ਇੰਚ ਦਾ ਪੌਦਾ ਇਹ ਜਿਹੜਾ ਲੈਂਦੇ ਉਹ ਚੱਲਦਾ ਹੀ ਕੋਈ ਨਹੀਂ ਨਜ਼ਰ ਹੀ ਨਹੀਂ ਆਉਂਦਾ ਮੇਰੇ ਕੋਲ ਦਿਖਾਇਆ ਵਾਂਜੇ ਵੀ 2-3 ਸਾਲ ਤੋਂ 4 ਸਾਲ ਤੋਂ ਮੈਂ ਦੇਦਾ ਪਿਆ 1 ਲੱਖ ਦਰਖਤ ਲਾ ਰਹੇ ਤੇ 1 ਲੱਖ ਦਰਖਤ ਕਿੱਥੇ محکمہ جنگلات والے کو تنخواہیں بھی ویندے ہوسن چیزاں بھی ویندے ہوسن اور نرسری دے خرچ تھیندا سی بوٹے کتھے ہیں کتھا لگدے ہیں میں تاں نہیں دیکھ سکا ہن تک ਮੈਨੂੰ ਪਤਾ ਲੱਗਿਆ ਨਾ ਵੀ ਇਹ ਮਹਿਕਮਾ ਜੰਗਲਾਤ ਨੇ ਇਹ ਦਰਖਤ ਲਾ ਰਹੇ ਨੇ ਇਹ ਜ਼ਖੀਰਾ ਲਾ ਰਹੇ ਤੇ ਸਾਰੇ ਜਿਹੜੇ ਪਹਿਲੇ ਜ਼ਖੀਰੇ ਲੱਗੇ ਹਨ ਜਿਵੇਂ ਛਾਂਗਾ ਮਾਂਗਾ ਹੈ ਮੁਖਤਲਿਫ ਬੇ ਹਨ ਪੇ ਉਹ ਅੰਗਰੇਜ਼ ਦੌਰ ਦੇ ਲੱਗੇ ਨੇ ਉਹ ਤੋਂ ਬਾਅਦ ਅਸਾਂ ਜੰਗਲ ਲਾਏ ਕੋਈ ਨਹੀਂ ਜੰਗਲ ਉਗਾਏ ਕੋਈ ਨਹੀਂ ਜਿਵੇਂ ਹੁਣ ਖਾਨ ਸਾਹਿਬ ਚਾਹੁੰਦੇ ਪਏ ਵੀ ਅਸਾਂ ਅਸੀਂ ਉੱਤੇ ਆ ਵਜੂ ਜੈਤੂਨ 'ਤੇ ਆ ਵਜੂ ਇਹੋ ਜਿਹੀ ਚੀਜ਼ਾਂ ਲਾਊਂ ਜਿਹਦਾ ਸਾ ਕੋ ਆਇਲ ਵੀ ਮਿਲੇ ਪੈਸੇ ਵੀ ਮਿਲੇ ਬੇਸ਼ੱਕ 2 ਸਾਲ ਬਾਅਦ 3 ਸਾਲ ਬਾਅਦ 5 ਸਾਲ ਬਾਅਦ ਉਹ ਫਲ ਦੇ ਸੀ ਲੇਕਿਨ ਮੈਂ ਸਮਝਦਾ ਕਿ ਇੱਕ ਪਾਕਿਸਤਾਨ ਵਾਸਤੇ ਤਾਂ ਬਿਹਤਰੀ ਸੀ 2 ਫਾਇਦਾ ਹੈ ਛਾਂ ਵੀ ਮਿਲ ਸੀ ਆਕਸੀਜਨ ਵੀ ਮਿਲ ਸੀ ਨਾਲ ਤਾਂ ਕੋਈ ਪੈਸੇ ਵੀ ਰੈਵਨਿਊ ਵੀ ਮਿਲ ਸੀ ਉਹਦੇ ਤੋਂ ਸਾਕੋ ਕੰਮ ਕਰਨਾ ਚਾਹੀਦਾ ਹੈ ਜਿਹਦੇ ਉੱਤੇ ਕਿ ਅਸਾਂ ਹੁਣ ਕੋਸ਼ਿਸ਼ ਕਰਦੇ ਪਏ ਸਾਰੇ ਕੋਲ ਵਸਾਇਲ ਬੜੀ ਕਮੀ ਹੈ ਸਾਰੇ ਕੋਲ ਪੀ ਐੱਚ ਏ ਕੋਲ ਇਨਕਮ ਕੋਈ ਨਹੀਂ ਔਰ ਉਹ ਤਾਂ ਤਨਖਾਹੀ ਸਾਕੋ ਲਾਹੌਰ ਤੋਂ ਮਿਲਦੇ ਨੇ ਵੱਲ ਜਿਹੜੇ ਸਿਫਾਰਸ਼ੀ ਲੋਕ ਸਾਰੇ ਕੋਲ ਵਰਤੀ ਥੇ ਨੇ ਮਤਲਬ ਗ੍ਰੈਜੂਏਟ ਬੰਦਾ ਕੀਤਾ ਐੱਮ ਏ ਕੀਤਾ ਅਗਰ ਮੇਰੇ ਕੋਲ ਮਾਲੀ ਹੈ ਤਾਂ ਮੈਂ ਦੱਸੋ ਉਹਦੇ ਕੋਲ ਕਿਆ ਕੰਮ ਕਰਨਾ ਮੈਂ ਮਾਲੀ ਤਾਂ ਕਹਿਣਾ
ਬਟ ਨਹੀਂ ਕਰੇਗੇ ਤਾਲੀਮ ਦੇਖੋ ਮੇਰੀ ਗੱਲ ਸੁਣੋ ਤਾਲੀਮ ਇਹ ਹੈ ਕਿ ਉਹ ਤੁਹਾਨੂੰ ਕੰਮ ਕਰਨ ਤੋਂ ਨਹੀਂ ਰੁਕੇਂਦੀ ਸਾਡਾ ਅਲਮੀਆ ਮੇਰਾ ਇਹ ਕੋਈ ਨਹੀਂ ਲੇਕਿਨ ਮੈਂ ਤੁਹਾਨੂੰ ਦੱਸਾਂ ਸਾਡਾ ਅਲਮੀਆ ਇਹ ਕਿ ਅਸੀਂ ਸਮਝਦੇ ਹਾਂ ਕਿ ਜਿਹੜਾ ਸਾਡੇ ਕੋਲ ਡਿਗਰੀ ਹੈ ਤਾਂ ਵੱਲ ਅਸਾਂ ਬਾਬੂ ਲੱਗ ਬਾਬੂ ਬਹਿਰਹਾਲ ਇਹ ਵੀ ਆਉਂਦੇ 'ਚ ਲੇਕਿਨ ਤੁਸੀਂ ਮੈਂ ਕੋਈ ਇਹ ਦੱਸੋ ਕਿ ਇਸ ਵੇਲੇ ਤੱਕ ਜੀ ਮੁਲਤਾਨ ਦੇ ਵਿੱਚ ਰੋਡਸ ਦੇ ਹਿਸਾਬ ਨਾਲ ਜਾਂ ਪਾਰਕਸ ਦੇ ਹਿਸਾਬ ਨਾਲ ਪੀ ਐੱਚ ਏ ਨੇ ਕਿਤਨੀ ਕਾਰਕਰਦਗੀ ਕੀਤੀ ਹੈ ਮੇਰੇ ਖਿਆਲ ਮੈਂ ਆਪਣੇ ਮੂੰਹ ਮੀਆਂ ਮਿੱਠੂ ਬਣੂ ਅਸਾਂ ਦੱਸੋ ਨਹੀਂ ਬਣ ਵਜੋ ਸਾ ਕੋਈ ਇਤਰਾਜ਼ ਨਹੀਂ ਮੈਂ ਨਹੀਂ ਮੈਂ ਦਾ ਕਿ ਤੁਸੀਂ ਇਹ ਆਵਾਮ ਦੀ ਰਾਏ ਗਿਨੋ ਲੋਕਾਂ ਦੀ ਰਾਏ ਗਿਨੋ ਤੁਹਾਡੇ ਪੀ ਟੀ ਵੀ ਦੇ ਕਾਫੀ ਦਫਾ ਨੁਮਾਇੰਦਗਾਨ ਔਰ ਤੁਹਾਡੇ ਕੈਮਰਾਮੈਨ ਬਣ ਕੇ ਪੂਰੇ ਹਾਲਾਤ ਵਾਕਿਆਤ ਬੈਠੇ ਨੇ ਅਸਾਂ ਫੁੱਲਾਂ ਦੀ ਨੁਮਾਇਸ਼ ਕਰਵਾਉਂਦੇ ਪਏ ਆਉਣ ਵਾਲੇ ਟਾਈਮ ਵਿੱਚ ਅਸਾਂ ਜਸ਼ਨ ਬਹਾਰਾਂ ਕਰਦੇ ਪਏ ਮੁਲਤਾਨ ਦੇ ਪੂਰੇ ਰੋਡ ਸਜੇ ਸੂੰ ਅਸਾਂ ਫੁੱਲਾਂ ਦੀ ਨੁਮਾਇਸ਼ ਕਰੇ ਸੂੰ ਪਹਿਲੇ ਮਾਰਚ 'ਚ ਠੀਕ ਪਹਿਲੇ ਸਾਰਾ ਤਰੀਕਾ ਆਈ ਵੀ ਅਸਾਂ ਕਿਲੇ ਦੇ ਉੱਤੇ ਕਰਦੇ ਅਸੀਂ ਹੁਣ ਕਿਲੇ ਤੇ ਤੁਹਾਨੂੰ ਪਤਾ ਆਮਦੋ ਰਫਤ ਦਾ ਥੋੜ੍ਹਾ ਜਿਹਾ ਮਸਲਾ ਹੈ ਔਰ ਪਾਰਕ ਤੋਂ ਸਪੈਸ਼ਲ ਵਜੋਂ ਗੱਡੀ ਪਾਰਕ ਕਰੋ ਅਸਾਂ ਹੁਣ ਇੱਕ ਰੋਡ ਦੇ ਉੱਤੇ ਜ਼ਿਕਰੀਆ ਜਿਹੜਾ ਪਾਰਕ ਹੈ ਸਾਰਾ ਈਦਗਾਹ ਦੇ ਨਾਲ ਇਹਦੇ ਵਿੱਚ ਵੀ ਇੱਕ ਮੈਂ ਅਗਰ ਇੰਟਰਪਸ਼ਨ ਨਾ ਹੋਵੇ ਜੀ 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 ਤਾਂ ਇਹ ਵੀ ਇੱਕ ਮਤਲਬ ਕੋਈ ਐਸੀ ਉਹ ਗੱਲ ਕੋਈ ਨਹੀਂ ਕਿ ਤੁਸੀਂ ਨੁਮਾਇਸ਼ ਕਰਕੇ ਤੇ ਵੱਲ ਪੌਦੇ ਉੱਥੋਂ ਚਾਹ ਕੇ ਕਿਆ ਤੁਸੀਂ ਐਸਾ ਕੋਈ ਪਲੈਨ ਨਹੀਂ ਕਰ ਸਕਦੇ ਕਿ ਜਿੱਥਾਂ ਤੁਸੀਂ ਨੁਮਾਇਸ਼ ਕਰਦੇ ਪਏ ਹੋ ਉੱਥਾਂ ਇਹ ਤੁਹਾਡੇ ਮੁਸਤਕਿਲ ਤੌਰ 'ਤੇ ਪੌਦੇ ਲੱਗੇ ਹੋਣ ਜਿਨ੍ਹਾਂ ਦੀ ਦੇਖਭਾਲ ਵੀ ਇਹ ਪੀ ਐੱਚ ਏ ਕਰਿੰਦਾ ਰਹੇ ਮੈਂ ਅਰਜ਼ ਕਰੇਨਾ ਇਹਦੇ ਸ਼ੌਕਤ ਬਈ ਇਹ ਸਾਰੇ ਹੁਣ ਮੌਸਮੀ ਫੁੱਲ ਦੇ ਬੂਟੇ ਫਰਜ਼ ਕੀਤਾ ਜਿਵੇਂ ਅਸਾਂ ਗੁਲੇ ਦਾਊਦੀ ਆਈ ਉਹ ਤਾਂ 15-20 ਜਾੜੇ ਬਾਅਦ ਇਤਨਾ ਬੁਰਾ ਲੱਗਦਾ ਕਿ ਤੁਸੀਂ ਆਖਦੇ ਵੀ ਇਹ ਤਾਂ ਉਲਟਾ ਪਾਰਕ ਮੇਰਾ ਖਰਾਬ ਸੀ ਗਏ ਉਹ ਵੱਲ ਚਾਹ ਕੇ ਅਸੀਂ ਇੱਕ ਪਾਸੇ ਕਰੇ ਨੇ ਔਰ ਪੂਰਾ ਸਾਲ ਉਹਦੀ ਦੇਖਭਾਲ ਕਰੇ ਨੇ ਉਹਨੇ ਮੈਂ ਵੀ ਇਹ ਵਾਦਾ ਪੀਆ ਮੈਂ ਵੀ ਇਹ ਦੱਸਦਾ ਲੇਕਿਨ ਥੋੜਾ ਜਿਹਾ ਬਹਿਰਲ ਤੁਸੀਂ ਮੈਂ ਕੋਈ ਦੱਸਿੰਦੇ ਪਵੇ ਇਹਦੇ ਹਵਾਲੇ ਨਾਲ ਜੀ ਅਸਾਂ ਉਹਦੇ 'ਚ ਜਸ਼ਨੇ ਜਿਹੜਾ ਬਹਾਰਾਂ ਬਣੇਦੇ ਪਏ ਉਹ ਪੂਰਾ ਜ਼ਿਕਰੀਆ ਪਾਰਕ ਉਹ ਅਸਾਂ ਪੂਰਾ ਲੰਬਾ ਪਾਰਕ ਉਹ ਸਜੇ ਸੂੰ ਠੀਕ ਤਾਂ ਕਿ ਗੱਡੀ ਦੇ ਉੱਤੇ ਲੋਕ ਬਹਿ ਕੇ ਬੱਚਿਆਂ ਨੂੰ ਗਿਣ ਕੇ ਕਿਉਂਕਿ ਕਰੋਨਾ ਦੇ ਡੀਹਨ ਲੋਕ ਥੋੜ੍ਹੇ ਜਿਹੇ ਇਵੇਂ ਮਾਹੌਲ ਜਿਹਾ ਅਜੀਬ ਜਿਹਾ ਘੁੱਟਿਆ ਹੈ ਹਾਲਾਂਕਿ ਅਸਾਂ ਮੇਰੇ ਖਿਆਲ ਮੁਲਤਾਨ ਦੇ ਲੋਕਾਂ ਨੇ ਤਾਂ ਕਰੋਨਾ ਕੋਈ ਕਈ ਖਾਤੇ 'ਚ ਖੰਨਾ ਹੀ ਕੋਈ ਨਹੀਂ ਨਾ ਕਈ ਉਹਨਾਂ ਦੇ 100 ਮਾਸਕ ਲੱਗਿਆ ਕਈ ਉਹਨਾਂ ਦੇ 100 ਪਾਬੰਦੀ ਕੋਈ ਜਲਸੇ ਜਲੂਸ ਗੈਦਰਿੰਗ ਸ਼ਾਦੀਆਂ ਸਭ ਕੁਝ ਥੀਂਦਾ ਪਿਆ ਉਵੇਂ ਦੋਵੇਂ ਜਿਵੇਂ ਰੂਟੀਨ ਜ਼ਿੰਦਗੀ ਦੀ ਚਲਦੀ ਪਈ ਹੈ ਮੈਂ ਮੁਲਤਾਨ 'ਚ ਡਿੱਠੇ ਕਿ ਕੋਈ ਮੇਰੇ ਖਿਆਲ ਲੋਕ ਇਹਦੇ 'ਚ ਖੌਫ ਜ਼ਿਆਦਾ ਥੇ ਗਿਆ ਨਹੀਂ ਗੋ ਕਿ ਜਿਵੇਂ ਮੁਲਤਾਨ ਦੇ ਵੱਡੇ ਵੱਡੇ ਲੋਕ ਮਰੇ ਤਾਂ ਵੱਲ ਵੀ ਯਕੀਨ ਥੇ ਲੋਕਾਂ ਕੋ ਵੀ ਕਰੋਨਾ ਹੈ ਪਿਆ ਪਹਿਲੇ ਸਮਝਦੇ ਰਹੇ ਕਿ ਇਹ ਮਜ਼ਾਕ ਹੈ ਅੱਛਾ ਇੱਕ ਕਿਉਂਕਿ ਸਾਡੇ ਪ੍ਰੋਗਰਾਮ ਦਾ ਵਕਤ ਵੀ ਥੋੜ੍ਹਾ ਖਤਮ ਹੋਣ ਦੇ ਕਰੀਬ ਹੈ ਤੁਸੀਂ ਸੁਜੈਸਟ ਕਰੋ ਬਲਕਿ ਮੈਸੇਜ ਵਿੱਚ ਕਰ ਦਿਓ ਕਿ ਇਹ ਤਾਂ ਗਵਰਨਮੈਂਟ ਸੈਕਟਰ ਹੈ ਜਿਹੜਾ ਤੁਹਾਡਾ ਕਹਿੰਦਾ ਪੀ ਹੈ ਜੀ ਪੀ ਐੱਚ ਈ ਪ੍ਰਾਈਵੇਟ ਸੈਕਟਰ ਜਿਹੜੇ ਲੋਕ ਇੰਡੀਵਿਜੁਅਲਸ ਹਨ ਉਹਨਾਂ ਕੋ ਇਹ ਮੁਹਿੰਮ ਦੇ ਵਿੱਚ ਕਿਵੇਂ ਹਿੱਸਾ ਪਾਉਣਾ ਚਾਹੀਦਾ ਹੈ ਮੈਂ ਸਮਝਦਾ ਕਿ ਬੜੇ ਜਾਨਦਾਰ ਲੋਕ ਹੈ ਮੁਲਤਾਨ ਦੇ ਮੈਂ ਆਪਣੇ ਹਵਾਲੇ ਨਾਲ ਗੱਲ ਕਰਾਂ ਜੇ ਕੋਈ ਵੀ ਬਣ ਕੇ ਮੈਂ ਕੋਈ ਚੀਜ਼ ਸਾਹਮਣੇ ਰੱਖੀ ਉਹਨੇ ਆ ਕੇ ਹਾਜ਼ਰ ਦਰਖਤ ਦਿੱਤੇ ਸ਼ਾਮਿਲ ਹਨ ਲੋਕ ਉਹਦੇ ਬਾਅਦ ਆਪਣਾ ਸ਼ੁਕਰ ਵੀ ਬਹੁਤ ਸਾਰੇ ਮਸਾਇਲ ਹਨ ਪਾਣੀ ਦੇਵਣੇ ਉਹ ਕੋ ਗੋਟੀ ਚੌਕੀ ਕਰਨੀ ਉਹਦੀ ਦੇਖਭਾਲ ਕਰਨੀ ਬੂਟਾ ਸੜ ਗਿਆ ਉਹ ਕੱਟਣੇ ਉਹਦੇ ਵਾਸਤੇ ਸਾਫ ਜ਼ਰੇ ਪੀ ਐੱਚ ਨੇ ਕੰਮ ਕਰਨੇ ਹਰ ਆਦਮੀ ਉਹਦੇ 'ਚ ਪੂਰਾ ਨਹੀਂ ਉਤਰ ਸਕਦਾ ਪ੍ਰਾਈਵੇਟ ਕੁਛ ਲੋਕਾਂ ਕੋਲ ਡਿੱਠੇ ਮੈਂ ਸਾਰੇ ਮੁਲਤਾਨ ਦੇ ਲੋਕ ਵੀ ਬਹੁਤ ਸਾਰੇ ਸਾਰੇ ਪੁਰਾਣੇ ਚੇਅਰਮੈਨ ਹਨ ਪੀ ਐੱਚ ਏ ਦੇ ਜਲਾਲੂਦੀਨ ਰੂਮੀ ਸਾਹਿਬ ਉਹਨਾਂ ਨੇ ਬਲਕਿ ਇਹਦੇ 'ਚ ਇੱਕ ਐਡ ਕੀਤੀ ਵਜੋਂ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਕਿ ਦੇਖੋ ਨਾ ਹੁਣ ਛੋਟੇ ਘਰਾਂ ਦਾ ਰਿਵਾਜ਼ ਆਉਂਦਾ ਪੀ ਐੱਚ ਜ਼ਾਹਿਰ ਹੈ ਤੁਹਾਡੇ ਕੋਲ ਇਤਨੀ ਜ਼ਮੀਨ ਹੁੰਦੀ ਕਿ ਤੁਸੀਂ ਤਾਂ ਪੌਦੇ ਲਾ ਸਕੋ ਗਮਲੇ ਵੱਡੇ ਵੀ ਨਹੀਂ ਛੋਟੇ ਹੁਣ ਪੂਰੀ ਦੁਨੀਆ ਦੇ ਵਿੱਚ ਤੁਸੀਂ ਦੇਖੋ ਨਾ ਇੱਕ ਟੈਕਨੋਲੋਜੀ ਐਸੀ ਆ ਗਈ ਹੈ ਕਿ ਵੈਸੇ ਤਾਂ ਯੂਨੀਵਰਸਿਟੀਆਂ ਨੂੰ ਕੰਮ ਕਰਨਾ ਚਾਹੀਦਾ ਲੇਕਿਨ ਯੂਨੀਵਰਸਿਟੀਆਂ ਸਿਆਸਤ ਕਰਨੀਆਂ ਪਈਆਂ ਉਹ ਈ ਦੇ ਉੱਤੇ ਕੰਮ ਨਹੀਂ ਕਰਦੀਆਂ ਉਹ ਨਾ ਕਰਨੀ ਚਾਹੀਦੀ ਕਿ ਈਦ ਛੋਟੇ ਜਿਹੜੇ ਘਰਾਂ 'ਚ ਉਹਨਾਂ ਨੇ ਆਪਣੇ ਪੌਦੇ ਖੂਬਸੂਰਤ ਗਮਲੇ ਉਹਦੇ 'ਚੋਂ ਲਾਵਾਂ ਹੋਣਾ ਚਾਹੀਦਾ ਤਾਂ ਕਿ ਉਹਨਾਂ ਦੇ ਆਪਣੇ ਘਰ ਦਾ ਕਮ ਅਜ਼ ਕਮ ਮਾਹੌਲ ਜਿਹੜਾ ਨਾ ਬਹੁਤ ਬਿਹਤਰ ਰਹੇ ਔਰ ਉਹਦੇ 'ਚ ਜਿਹੜੀ ਹੈ ਨਾ ਆਕਸੀਜਨ ਬਿਹਤਰ ਹੋਵੇ ਪਿਛਲੀ ਦਫਾ ਜ਼ਰਾਈ ਯੂਨੀਵਰਸਿਟੀ ਦੇ ਇੱਕ ਦੋਸਤ ਮੇਰੇ ਨਾਲ ਹੀ ਪ੍ਰੋਗਰਾਮ ਵਿੱਚ ਪੀ ਟੀ ਵੀ ਸ਼ਾਮਿਲ ਹਨ ਔਰ ਮੇਰੀ ਜ਼ਾਤੀ ਖਾਹਿਸ਼ ਵੀ ਹੈ ਵੀ ਜਿਵੇਂ ਕਿਚਨ ਗਾਰਡਨਿੰਗ ਹੁੰਦੀ ਹੈ ਅਸਾਂ ਚਾਹੁੰਦੇ ਪਿਆ ਸੀ ਇੱਕ ਸਬਜ਼ਾ ਵੀ ਥੀਵੇ ਸੀ ਘਰ 'ਚ ਔਰ ਛੋਟੇ ਛੋਟੇ ਬਾਲਟੀਆਂ ਛੋਟੇ ਛੋਟੇ ਡੱਬੇ 'ਚ ਲੋਕ ਉਹਦੇ 'ਚ ਫਰੂਟ ਔਰ ਫਲ ਦੀ ਚੀਜ਼ਾਂ ਆਪਣਾ ਸਬਜ਼ੀਆਂ ਦੇ ਚੀਜ਼ਾਂ ਲਾਵੇਨ ਔਰ ਖਵਾਤੀਨ ਵੀ ਮਸਰੂਫ ਸੀ ਸਨ ਕਿਉਂਕਿ ਬੜੀ ਖੂਬਸੂਰਤ ਮਸਰੂਫੀਅਤ ਹੈ ਸਟ੍ਰੈਸ 'ਚ ਤੁਸੀਂ ਜਿਹੜੀ ਹੈ ਘਰ 'ਚ ਬੈਠੇ ਹੋ ਵਿਹਲੇ ਕੋਈ ਕੰਮ ਕੋਈ ਨਹੀਂ ਉਹ ਨਾਲ ਸਬਜ਼ੀਆਂ ਵੀ ਲਾਵੇਨ ਨਾਲ ਸਬਜ਼ਾ ਵੀ ਹਾਂ ਇਹਦੇ ਉੱਤੇ ਵੈਸੇ ਕੰਮ ਕਰਨਾ ਚਾਹੀਦਾ ਯੂਨੀਵਰਸਿਟੀ ਕੋਈ ਚਾਹੀਦਾ ਉਹਨਾਂ ਨੇ ਆਖਿਆ ਵੀ ਇਹ ਅਸਾਂ ਆ ਕੇ ਸਭ ਯੂਨੀਵਰਸਿਟੀ ਕੋ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ ਲੇਕਿਨ ਯੂਨੀਵਰਸਿਟੀ ਜਿਹੜੇ ਚਾਹੀਦੇ ਹੁੰਦੇ ਉਹ ਕੰਮ ਨਹੀਂ ਕਰਦੀਆਂ ਆਉਂਦੀਆਂ ਉਹਨਾਂ ਦੇ ਕੰਮ ਜਿਹੜੇ ਦਿਨ ਬਹਿ ਆਉਂਦੇ ਨੇ ਬਹਿਰਲ ਤੁਹਾਡਾ ਬਹੁਤ ਸ਼ੁਕਰੀਆ ਜੰਜੂਆ ਸਾਹਿਬ ਤੁਸੀਂ ਤਸ਼ਰੀਫ ਗਿਣ ਕੇ ਔਰ ਸਾਰੇ ਨਾਜ਼ਰੀਨ ਕੋ ਬਹੁਤ ਅੱਛੀ ਤੁਸੀਂ ਗੱਲ ਹੀ ਦੱਸੀਆਂ ਔਰ ਫਿਊਚਰਿਸਟਿਕ ਪਲਾਨ ਵੀ ਦੱਸਾਂ ਔਰ ਉਹਨਾਂ ਕੋ ਇਹ ਵੀ ਤੁਸੀਂ ਦੱਸਾਂ ਕਿ ਉਹ ਲੋਕ ਜਿਹੜੇ ਹਨ ਆਪਣੇ ਇੰਡੀਵਿਜੁਅਲ ਤੌਰ ਦੇ ਉੱਤੇ ਕਿਆ ਕਿਆ ਰੋਲ ਪਲੇ ਕਰ ਸਕਦੇ ਨੇ ਔਰ ਇਹਦੇ 'ਚ ਕਿੰਨਾ ਹਿੱਸਾ ਪਾ ਸਕਦੇ ਨੇ ਸਰ ਸਬਜ਼ ਪਾਕਿਸਤਾਨ ਦੇ ਨਾਜ਼ਰੀਨ ਤੁਸੀਂ ਆਪ ਜੰਜੂਆ ਸਾਹਿਬ ਦੀ ਗੁਫ਼ਤਗੂ ਸੁਣੀ ਔਰ ਇਹਦੇ ਉੱਤੇ ਸਾਕੂ ਅਮਲ ਜਿਹੜਾ ਉਹ ਈ ਕਰਨਾ ਚਾਹੀਦਾ ਕਿ ਸਿਰਫ ਹਕੂਮਤੀ ਇਦਾਰਿਆਂ ਦੇ ਉੱਤੇ ਜਾਂ ਅਥਾਰਟੀਜ਼ ਦੇ ਉੱਤੇ ਡਿਪੈਂਡ ਕਰਨ ਦੀ ਬਜਾਏ ਸਾਡਾ ਜਿਹੜਾ ਆਪਣਾ ਜ਼ਾਤੀ ਤੌਰ 'ਤੇ ਹਿੱਸਾ ਹੈ ਉਹ ਜ਼ਰੂਰ
अपना ना जिहड़ा उहदे च शामिल कराउणा चाहीदा। ई नोट दे नाल शौकत अशफाक को इजाजत दसो, अल्लाह हाफिज़।